بیت جناب طفیل حسین افنار والی اپنے مخصوص انداز میں ذکر فضائل ہو ہوئی کہ میں کاہڑیا پھر کر دوں دعائے ظہر حجت خدا بسم اللہ الرحمن الرحیم اللہم کن ولیک الحجت ابن الحسن علیہ السلام صلواتک علیہ وعلی آبائے الطاہرین المعصومین فی ہذہ الساعۃ وفی کل ساعۃ من ساعۃ اللیل والنہار ولیا وحافظا قائدا وناصرا دلیلا وعینا حتی تسکنہ ارزک طوعا وتمتعہ فیہا طویلا یا کشف الکرب عن وجہ الحسین علیہ السلام اکشف کربی و کرب المومنین بحق اخی الحسین علیہ السلام یا ابا الفضل العباس یا رب الحسین بحق الحسین اشف صدر الحسین بظہور الحجت القائم یا رب محمد وآل محمد صلی علی محمد وآل محمد واجل فرج آل محمد باواز بلند صلوات اعوذ باللہ من الشیطان الرجیم بسم اللہ الرحمن الرحیم بواز بلند صلوات الحمد لله الذي نبرع قلوبنا بولاية آل محمد الحمد لله الذي نور قلوبنا بمصائب الحسین علیہ السلام مظلوم دی جاؤ تے صلوات والصلاه والسلام على من كان نبيا وآدم بين الماء تین بانی شریعت دیاؤ تے صلوات وصلات وسلام علی وخیه و وزیره ابن امه و وارث علمه علم الاولین و
الآخرين نار حیدری الذي هو زينة المسجد والمنبر فاطر الهدى والبدر والحنين والخندق والخيبر والد شبير وشبار أمير المؤمنين إمام المتقين لدعوت صلوات والصلاه والسلام على سيدة المعصومة المخدومة المحرومة أنا حق ميرا سي أبي سيدة النساء والعالمين مريم كبرى دي ذات صلوات والصلاة والسلام على حسن المسموم وعلى حسين المعصوم المخدوم الغريب كان عوض بعد بادشاہ حسین جرا مخدوم بھی ہے غریب بھی ہے پر تاریخ مخدوم میں ڈوڑائے عید الفطر دلی ہیں کپڑے جنت چوان دے پائن جے غریب ہویا ہے جے غریب ہویا ہے جو لاشی لٹری گئی ہے وَلَعْنَتُ اللَّهِ عَلَىٰ أَعْدَائِهِمْ مَلْعُونِينَ أَجْمَعِينَ أَمَّا بَعْدُ فَقَدْ قال المعصوم عليه الصلاة والسلام الحب وليا يا كل الذنوب أمام المتقين لذات بواز بلان الصلوات دعائے میرا مالک سارے بزرگاں بھائیاں دا مقدس دربار اٹھو رہا قبول فرماوے بانیان دی عیسائی و محنت پوڑی وچھائی خرچ خرجات بقیت اللہ امام اپنے دربار اچھ قبول اور منظور فرماوے دو چار سترہ بادشاہ دی فضیلت دیاں ایک جملہ بادشاہ دی مصیبت دا جڑے میرے سامنے تشریف فرماؤ میرے واسطے لکھو سبق سناونا ہے ڈیوٹی ہے مظلوم کربلا دی بابا جی جس دا کردار قرآن دے مطابق ہوئے اس نوادن مومن جس دا کردار قرآن دے مطابق ہوئے اسنو مومن آدین اور قرآن جس دے کردار دے مطابق ہوئے اسنو امیر المومنین آدین قرآن سامت علی ناطق قرآن مجموع علی تفسیر
ਕੁਰਾਨ ਦਾਵਾ ਅਲੀ ਦਲੀਲ ਹੈ। ਕੁਰਾਨ ਵਿੱਚ ਇੱਕ ਸੂਰਾ ਮੋਮਿਨ ਹੈ, ਅਲੀ ਖੁਦ ਅਮੀਰ ਅਲ ਮੋਮਿਨੀਨ ਹੈ। ਕੁਰਾਨ ਵਿੱਚ ਸੂਰਾ ਨੂਹ, ਅਲੀ ਨੂਹ ਦਾ ਮੁਸ਼ਕਲ ਕੁਸ਼ਾ। ਕੁਰਾਨ ਵਿੱਚ ਸੂਰਾ ਮੁਹੰਮਦ, ਅਲੀ ਵਸੀਏ ਮੁਹੰਮਦ, ਅਲੀ ਅਖੀਏ ਮੁਹੰਮਦ। ਕੁਰਾਨ ਵਿੱਚ ਸੂਰਾ ਕੌਸਰ, ਇਮਾਮ ਅਲ ਮੁਤਕੀਨ ਅਲੀ ਸਾਕੀਏ ਕੌਸਰ। ਗੁਜਰਾਤ ਵਾਲਿਓ, ਕੁਰਾਨ ਦੀ ਇੱਕ ਆਇਤ ਨਾਲ ਯੂਸਫ ਮਾਏ ਕਿਨਾਨ ਤੁਲਿਆ ਹੈ, ਅਲੀ ਦੀ ਇੱਕ ਜ਼ਰਬ ਨਾਲ ਸਾਰਾ ਜਹਾਨ ਤੁਲਿਆ। ਮੌਲਾ ਮੀਰ ਫਰਮਾ ਰਹੇ, ਮੈਂ ਅਲੀ ਕੁਰਾਨ ਦੀ ਇੱਕ ਇੱਕ ਆਇਤ ਨੂੰ ਜਾਣਦਾ, ਕਿਸ ਵਕਤ ਨਾਜ਼ਲ ਹੋਈ ਹੈ, ਕਿਸ ਦੀ ਸ਼ਾਨ ਵਿੱਚ ਨਾਜ਼ਲ ਹੋਈ ਹੈ, ਜ਼ਮੀਨ 'ਤੇ ਨਾਜ਼ਲ ਹੋਈ ਹੈ ਜਾਂ ਆਸਮਾਨ 'ਤੇ, ਪਹਾੜਾਂ 'ਚ ਨਾਜ਼ਲ ਹੋਈ ਹੈ ਜਾਂ ਗਾਰਾਂ ਵਿੱਚ, ਅੰਬੀਆ ਦੇ ਬਾਰੇ 'ਚ ਨਾਜ਼ਲ ਹੋਈ ਹੈ ਜਾਂ ਔਸੀਆ ਦੇ ਬਾਰੇ 'ਚ। ਪੂਰੇ ਦਾ ਪੂਰਾ ਕੁਰਾਨ ਇਮਾਮ ਅਵਲ ਇਮਾਮ ਉਲ ਮੁਤਕੀਨ ਅਲੀ ਫਰਮਾ ਰਹਿਣ, ਮੈਂ ਅਲੀ ਇੰਝ ਜਾਣਨਾ ਜਿਵੇਂ ਮੇਰੇ ਆਪਣੇ ਹੱਥ ਦੀ ਹਥੇਲੀ ਹੈ। ਅਮੀਰ ਉਲ ਮੋਮਿਨੀਨ ਨੇ ਖਿਤਾਬ ਖਤਮ ਫਰਮਾਇਆ। ਇੱਕ ਬੰਦਾ ਆਇਆ ਉਸ ਇਮਾਮ ਅਵਲ 'ਤੇ, ਬਾਬਾ ਜੀ ਕੋਈ ਸਵਾਲ ਕੀਤਾ। ਅਲੀ ਮੌਲਾ ਨੇ ਇਸ ਨੂੰ ਫਿਲ ਵਧੀ ਜਵਾਬ ਦਿੱਤਾ, ਇਹਦੇ ਉਹ ਸਵਾਲ ਕੀਤਾ, ਇਹਦੇ ਅਮੀਰ ਉਲ ਮੋਮਿਨੀਨ ਜਵਾਬ ਦਿੱਤਾ। ਕੋਨੇ 'ਚ ਇੱਕ ਬੰਦਾ ਬੋਲਿਆ, ਯਾ ਅਲੀ ਜਲਦੀ ਨਾ ਕੀਤਾ ਕਰ, ਆਖਿਰ ਇਨਸਾਨ ਹੈ, ਬੰਦੇ ਤੋਂ ਗਲਤੀ ਦਾ ਇਮਕਾਨ ਹੈ। ਅਮੀਰ ਮੁਮਕਿਨਾਤ ਮੁਸਕਰਾ ਕੇ ਫਰਮਾਇਆ, ਕੱਲ ਦਿਨ ਦੇ ਤੈਨੂੰ ਮਾਰਫਤ ਹੀ ਕੋਈ ਨਹੀਂ, ਭਲਾ ਅਲੀ ਅਤੇ ਗਲਤੀ ਕੋਈ ਜੋੜੇ। ਉਸ ਆਖਿਆ, ਨਹੀਂ ਮੌਲਾ, ਮੈਂ ਤਾਂ ਮਸ਼ਵਰਾ ਦਿੱਤਾ, ਸ਼ਾਇਦ ਮਹਿਸੂਸ ਫਰਮਾ ਗਏ। ਇਮਾਮ ਫਰਮਾਇਆ, ਗੱਲ ਇੰਝ ਨਹੀਂ, ਮੈਂ ਜ਼ਿਹਨ 'ਚ ਪੈਦਾ ਹੋਣ ਵਾਲੀ ਹਰ ਸੋਚ ਦਾ ਹੁਕਮਰਾਨ ਹਾਂ। ਇਮਾਮ ਫਰਮਾਇਆ, ਮੈਂ ਤੇਰੀ ਸੋਚ ਜਾਣਨਾ, ਤੇਰੀ ਨੀਅਤ ਜਾਣਨਾ, ਤੂੰ ਦੱਸ ਤੇਰੇ ਹੱਥ ਦੀਆਂ ਉਂਗਲੀਆਂ ਕਿਤਨੀਆਂ ਹਨ। ਉਸ ਆਖਿਆ, ਮੌਲਾ 5। ਇਮਾਮ ਫਰਮਾਇਆ, ਅੱਖੀ ਨਾਲ ਵੇਖ, ਦਿਮਾਗ ਨਾਲ ਸੋਚ, ਗਿਣਤੀ ਕਰ, ਸ਼ੁਮਾਰ ਕਰ, ਫਿਰ ਮੈਂ ਅਲੀ ਨੂੰ ਦੱਸ ਤੇਰੇ ਹੱਥ ਦੀਆਂ ਉਂਗਲੀਆਂ ਕਿਤਨੀਆਂ ਹਨ। ਉਸ ਆਖਿਆ, ਮੌਲਾ ਅਜੀਬ ਗੱਲ ਹੈ, ਨਾ ਗਿਣਤੀ ਅਤੇ ਸ਼ੁਮਾਰ ਦੀ ਲੋੜ ਹੈ, ਨਾ ਵੇਖਣ ਦੀ ਜ਼ਰੂਰਤ ਹੈ, ਨਾ ਗੌਰ ਦੀ ਜ਼ਰੂਰਤ ਹੈ, ਹੱਥ ਹਰ ਵਕਤ ਮੇਰੇ ਸਾਹਮਣੇ ਰਹਿੰਦਾ ਹੈ, ਮੈਂ ਜਾਣਦਾ ਮੇਰੇ ਹੱਥ ਦੀਆਂ ਉਂਗਲੀਆਂ ਹਨ 5। ਅਮੀਰ ਉਲ ਮੋਮਿਨੀਨ ਫਰਮਾਇਆ, ਭੁੱਲੇ ਨਹੀਂ, ਜਿਵੇਂ ਤੇਰੇ ਸਾਹਮਣੇ ਹੱਥ ਰਹਿੰਦਾ ਹੈ, ਅਲੀ ਦੇ ਸਾਹਮਣੇ ਅੱਲਾ ਦੀ ਸਾਰੀ ਕਾਇਨਾਤ ਰਹਿੰਦੀ ਹੈ। ਕੈਸਾ ਅਮੀਰ ਹੈ! ਇੱਕ ਬੰਦਾ ਆਇਆ ਸਰਕਾਰੇ ਸਾਦਕ ਆਲੇ ਮੁਹੰਮਦ, ਮੌਲਾ ਦੀ ਇੱਜ਼ਤ ਅਤੇ ਸਲਵਾਤ ਪੜ੍ਹੋ। ਕੈਸਾ ਅਮੀਰ ਅਲੀ, ਇਸ ਬੰਦੇ ਆ ਕੇ ਮਾਲਕ 'ਤੇ ਸਵਾਲ ਕੀਤਾ, ਮੌਲਾ ਵੀ ਹਾਤਮ ਤਾਈ ਵੱਡਾ ਸਖੀ ਆਈ ਜਾਂ ਤੇਰਾ ਦਾਦਾ ਅਲੀ ਵੱਡਾ ਸਖੀ ਆਈ? ਸਰਕਾਰ ਇਸ ਨੂੰ ਫਰਮਾਇਆ ਵੀ ਹਾਤਮ ਦੀ ਸਖਾਵਤ ਦੀ ਮੈਨੂੰ ਕੋਈ ਗੱਲ ਸੁਣਾ। ਉਸ ਆਖਿਆ, ਮੌਲਾ ਮੈਂ ਸੁਣਿਆ ਵੀ ਹਾਤਮ ਦਾ ਮਹੱਲ ਆਈ ਜਿਸ 'ਤੇ 40 ਦਰਵਾਜ਼ੇ ਹਨ, ਸਵਾਲੀ ਇੱਕ ਬੂਹੇ 'ਤੇ ਆਉਂਦਾ ਹੀ ਹਾਤਮ ਖੈਰਾਤ ਦਿੰਦਾ ਹੀ, ਦੂਜੇ 'ਤੇ ਆਉਂਦਾ ਹੀ ਹਾਤਮ ਖੈਰਾਤ ਦਿੰਦਾ ਹੀ, ਤ੍ਰੀਏ 'ਤੇ, ਚੌਥੇ 'ਤੇ, ਪੰਜਵੇਂ 'ਤੇ, ਮੌਲਾ ਹੱਤਾ ਕਿ ਸਵਾਲੀ 40 ਦੇ 40 ਦਰਵਾਜ਼ਿਆਂ 'ਤੇ ਆ ਕੇ ਖੈਰਾਤ ਮੰਗਦਾ ਹੀ, ਹਾਤਮ ਤਾਰੀਖ ਦਾ ਉਹ ਸਖੀ ਗੁਜ਼ਰਿਆ ਹੈ ਜਿਹੜਾ 40 ਬੂਵਿਆਂ ਤੋਂ ਖੈਰਾਤ ਦਿੰਦਾ ਹੀ। ਇਮਾਮ ਜ਼ੇਰੇ ਲਾ ਮੁਸਕੁਰਾਇਨ ਅਤੇ ਇਸ ਦੇ ਪਾਸੇ ਵੇਖ ਕੇ ਆਦਿਨ, ਸੋਚ ਕੇ ਦੱਸ, ਇਸ ਸਖਾਵਤ ਦੀ ਤਾਰੀਫ ਕਰ ਰਹੇ ਹੈ ਜਾਂ ਤੋਹੀਨ ਕਰ ਰਹੇ ਹੈ? ਉਸ ਆਖਿਆ, ਮੌਲਾ ਮੈਂ ਤਾਂ ਤਾਰੀਫ ਕਰ ਰਿਹਾ। ਇਮਾਮ ਫਰਮਾਇਆ, ਆ ਮੈਂ ਤੈਨੂੰ ਦੱਸਾਂ ਮੇਰਾ ਦਾਦਾ ਅਲੀ ਕਿਹੜਾ ਵੱਡਾ ਸਖੀ ਹੈ, ਜਿਹੜਾ ਇੱਕ ਸਵਾਲੀ ਨੂੰ 40 ਦਰਵਾਜ਼ੇ ਫਿਰਾ ਕੇ ਖੈਰਾਤ ਦੇਵੇ, ਉਸ ਨੂੰ ਹਾਤਮ ਆ ਦੇਣ, ਅਤੇ ਜਿਹੜਾ ਬੂਹੇ 'ਤੇ ਆਉਣ ਵਾਲੇ ਹਰ ਸਵਾਲੀ ਨੂੰ ਹਾਤਮ ਬਣਾਵੇ, ਉਸ ਨੂੰ ਅਲੀ ਇਬਨ ਅਬੀ ਤਾਲਿਬ ਆ ਦੇਣ। ਨਾਰਾਏ ਹੈਦਰੀ! ਯਾ ਅਲੀ!
ਉਸ ਆਖਿਆ ਮੌਲਾ ਇਹ ਦਾਦੇ ਦਾ ਕਸੀਦਾ ਪੜ੍ਹਿਆ ਜੇ ਅਤੇ ਮੈਂ ਸਵਾਲ ਕੀਤਾ ਹੈ ਵੀ ਤੇਰਾ ਦਾਦਾ ਵੱਡਾ ਸਖੀ ਹੈ ਜਾਂ ਹਾਤਮ ਵੱਡਾ ਸਖੀ ਹੈ। ਇਮਾਮ ਫਰਮਾਇਆ ਅੱਛਾ ਜਵਾਬ ਸੁਣ, ਹਾਤਮ ਦੀ ਪੂਰੀ ਜ਼ਿੰਦਗੀ ਦੀ ਦਿੱਤੀ ਹੋਈ, ਹਰ ਸਵਾਲੀ ਨੂੰ ਦਿੱਤੀ ਹੋਈ, ਹਰ ਦਰਵਾਜ਼ੇ 'ਤੇ ਦਿੱਤੀ ਹੋਈ ਖੈਰਾਤ ਇੱਕ ਜਾ ਅਤੇ ਜਮ੍ਹਾਂ ਕਰ, ਮਜਮੂਆ ਬਣਾ, ਹਿਸਾਬ ਕਿਤਾਬ ਲਾ। ਇਮਾਮ ਫਰਮਾਇਆ ਮੇਰੇ ਦਾਦੇ ਅਲੀ ਦੀ ਹਾਲਤ 'ਤੇ ਰਕੂ ਵਿੱਚ ਸਵਾਲੀ ਨੂੰ ਦਿੱਤੀ ਹੋਈ ਮੁੰਦਰੀ ਦੀ ਕੀਮਤ ਹਾਤਮ ਦੀ ਪੂਰੀ ਜ਼ਿੰਦਗੀ ਦੀ ਦਿੱਤੀ ਹੋਈ ਖੈਰਾਤ ਤੋਂ ਜ਼ਿਆਦਾ ਉਹ ਸੀ। ਕੈਸਾ ਅਮੀਰ ਅਲੀ, ਇਬਨ ਅਬਾਸ ਆਇਆ ਮੌਲਾ ਦੀ ਖਿਦਮਤ 'ਚ, ਕੁਰਾਨ ਔਰ ਅਲੀ, ਮੌਲਾ ਮੇਰਾ ਦਿਲ ਕਰਦਾ ਕੁਰਾਨ ਦੀ ਤਫਸੀਰ ਬਿਆਨ ਫਰਮਾਓ। ਅਮੀਰ ਅਲ ਮੋਮਿਨੀਨ ਨਿਮਾਜ਼ ਮਗਰਬੈਨ ਅਦਾ ਫਰਮਾਈ, ਮੁਸੱਲੇ 'ਤੇ ਬਾਦਸ਼ਾਹ ਅਲੀ ਬਹਿ ਗਏ, ਸਾਹਮਣੇ ਇਬਨ ਅਬਾਸ। ਅਲੀ ਮੌਲਾ ਨੇ ਲਫਜ਼ ਬਿਸਮਿਲ੍ਲਾ ਦੀ ਤਫਸੀਰ ਸ਼ੁਰੂ ਕਰ ਦਿੱਤੀ, ਤਫਸੀਰ ਕਰਦੇ ਰਹੇ ਕਰਦੇ ਰਹੇ ਕਰਦੇ ਰਹੇ, ਰਾਤ ਮੁੱਕ ਗਈ, ਇੱਕ ਲਫਜ਼ ਬਿਸਮਿਲ੍ਲਾ ਦੀ ਤਫਸੀਰ ਖਤਮ ਨਹੀਂ ਹੋ ਰਹੀ। ਜਿਹੜੇ ਵੇਲੇ ਫਜਰ ਦੀ ਨਮਾਜ਼ ਦਾ ਹੋਇਆ ਨਾ ਵਕਤ, ਇਬਨ ਅਬਾਸ ਪਿਆਦਾ, ਮੌਲਾ ਬੜਾ ਦੁੱਖ ਹੈ, ਬੜਾ ਲੁਤਫ ਆ ਰਿਹਾ, ਮੌਲਾ ਰਾਤ ਮੁੱਕ ਗਈ ਹੈ। ਅਮੀਰ ਅਲ ਮੋਮਿਨੀਨ ਫਰਮਾਇਆ ਇਬਨ ਅਬਾਸ, ਅਲੀ ਜੈਸਾ ਆਲਮ ਲਫਜ਼ ਬਿਸਮਿਲ੍ਲਾ ਦੀ ਤਫਸੀਰ ਕਰਨ ਵਾਲਾ ਹੋਵੇ, ਇਮਾਮ ਅਲ ਮੁਤਕੀਨ ਪਿਆ ਦੇਣ, ਤੇਰੇ ਜੈਸਾ ਤਾਲਬ ਇਲਮ ਬੰਦਾ ਮੇਰੇ ਸਾਹਮਣੇ ਬਹਿ ਕੇ ਸੁਣਨ ਵਾਲਾ ਹੋਵੇ, ਇਹ ਇੱਕ ਰਾਤ ਮੁੱਕੀ ਹੈ, ਕਿਆਮਤ ਦਾ ਸੂਰਜ ਤਲੂ ਕਰ ਸਕਦਾ ਹੀ ਲੇਕਿਨ ਬਿਸਮਿਲ੍ਲਾ ਦੀ ਤਫਸੀਰ ਨਹੀਂ ਮੁੱਕ ਸਕਦੀ। ਉਸ ਆਖਿਆ ਹੈ ਮੌਲਾ ਐਡਾ ਮੁਫੱਸਲ ਹੈ ਕੁਰਾਨ। ਇਮਾਮ ਫਰਮਾਇਆ ਤੂੰ ਇੰਜੇ ਪਰੇਸ਼ਾਨ ਹੋ ਗਏ ਜਿਹੜਾ ਮੁਫੱਸਲ ਹੈ, ਇਹ ਕੁਰਾਨ ਓਡਾ ਮੁਖਤਸਰ ਵੀ ਹੈ। ਹੈ ਮੌਲਾ ਉਹ ਕਿਵੇਂ? ਇਮਾਮ ਫਰਮਾਇਆ ਪੂਰੇ ਕੁਰਾਨ ਦਾ ਮਰਕਜ਼ ਹੈ ਯਾਸੀਨ, ਯਾਸੀਨ ਦਾ ਮਰਕਜ਼ ਹੈ ਅਲਹਮਦ, ਅਲਹਮਦ ਦਾ ਮਰਕਜ਼ ਹੈ ਬਿਸਮਿਲ੍ਲਾ ਰਹਿਮਾਨ ਰਹੀਮ, ਬਿਸਮਿਲ੍ਲਾ ਰਹਿਮਾਨ ਰਹੀਮ ਦਾ ਮਰਕਜ਼ ਉਹ ਮਹਿਬਰ ਹੈ ਲਫਜ਼ ਬਿਸਮਿਲ੍ਲਾ, ਬਿਸਮਿਲ੍ਲਾ ਦਾ ਮਰਕਜ਼ ਹੈ ਬੇ, ਬੇ ਦਾ ਮਰਕਜ਼ ਹੈ ਨੁਕਤਾ। ਇਮਾਮ ਅਵਲ ਮੁਸਕੁਰਾ ਕੇ ਫਰਮਾ ਰਹੇ ਇਬਨ ਅਬਾਸ, ਅਨਾ ਨੁਕਤਾ ਤੁਤਾ ਤਲਬਾ, ਉਹ ਬੇਦਾ ਤਲਵਾ ਨੁਕਤਾ ਮੈਂ ਅਲੀ ਹਾਂ। ਹੈ ਮੌਲਾ ਬੇ ਦਾ ਛੋਟਾ ਜਿਹਾ ਨੁਕਤਾ ਹੋ, ਅਗਰ ਤੁਸੀਂ ਹਰੂਫ ਅਬਜਦ ਦੇ ਪਾਸੇ ਆਉਣਾ ਹੈ ਮੌਲਾ ਲਿਫ ਬਣ ਜਾਓ। ਆ ਇਮਾਮ ਅਦਾ ਲਿਫ ਦਾ ਅੱਧਾ ਦੇਖ ਕੇ ਉਹ ਮਕਾਮੇ ਤੋਹੀਦ ਹੈ, ਮੌਲਾ ਮੁੜ ਬੇ ਬਣ ਜਾਓ। ਆ ਅਲੀ ਆਦਨ ਬੇ ਦੇ ਅੱਧਾ ਦੋ ਇਹਨੇ ਮੁਕਾਮ ਰਿਸਾਲਤ 'ਤੇ ਜਿਤਨੇ ਬੈਠੇ ਹੋ ਨੇ ਆਦਾ ਬਤੂਲ ਪੂਰੀ ਤਵੱਜੋ ਦਾ ਤਾਲਿਬਾ, ਨਾ ਲਿਫਾਂ ਨਾ ਬੇ ਹਾਂ ਬਲ ਅਨਾ ਨੁਕਤਾ ਤੁਤਾ ਤਲਬਾ, ਬਲਕਿ ਮੈਂ ਅਲੀ ਹਾਂ ਬੇ ਦਾ ਤਲਵਾਂ ਨੁਕਤਾ। ਇਬਨ ਅਬਾਸ ਆਦਾ ਮੌਲਾ ਛੋਟਾ ਜਿਹਾ ਨੁਕਤਾ। ਅਲੀ ਆਦਨ ਬਾਰ ਬਾਰ ਨੁਕਤੇ ਨੂੰ ਛੋਟਾ ਨਾ ਆਖ, ਸੋਚ ਕੇ ਜਵਾਬ ਦੇ ਵੀ ਅਗਰ ਉਹ ਬੇ ਦਾ ਨੁਕਤਾ ਨਾ ਹੋਵੇ, ਤਵੱਜੋ ਸਹਿਬਾਨ, ਅਦਨ ਨੁਕਤੇ ਦੇ ਬਗੈਰ ਨਾ ਲਿਫ ਦਾ ਪਤਾ ਲੱਗਦਾ ਹੈ ਨਾ ਬੇਸਮਝ ਚਾਹੁੰਦੀ ਹੈ। ਇਮਾਮ ਪਿਆਦਨ ਜਿਵੇਂ ਨੁਕਤੇ ਦੇ ਬਗੈਰ ਨਾ ਲਿਫ ਦਾ ਪਤਾ ਲੱਗਦਾ ਹੈ ਨਾ ਬੇਸਮਝ ਚਾਹੁੰਦੀ ਹੈ, ਇੰਜੇ ਦੀਨ 'ਚ ਅਲੀ ਨਾ ਹੋਵੇ ਨਾ ਤੋਹੀਦ ਦਾ ਪਤਾ ਲੱਗ ਸਕਦਾ ਹੈ ਨਾ ਰਿਸਾਲਤ ਸਮਝ 'ਚ ਆ ਸਕਦੀ ਹੈ। ਅੱਲਾਹ ਦਾ ਵਲੀ ਜ਼ਮੀਨ ਦੇ ਉੱਤੇ ਨਾ ਬੇ ਖੁਦਾ ਵਸੀ ਮੁਹੰਮਦ ਮਿੰਬਰ ਕੂਫਾ 'ਤੇ ਤਸ਼ਰੀਫ ਫਰਮਾਏ, ਮਸਜਿਦ ਦੇ ਬੂਹੇ 'ਤੇ ਆ ਕੇ ਕਾਫਲਾ ਰੁਕਿਆ, ਘਬਰਾਇਆ ਤਾਂ ਨਹੀਂ ਬੈਠੇ, ਮਸਜਿਦ ਦੇ ਦਰਵਾਜ਼ੇ 'ਤੇ ਆ ਕੇ ਅਤੇ ਕਾਫਲਾ ਰੁਕਿਆ। ਕਾਫਲੇ ਦਾ ਸਲਾਰ ਆਪਣੀ ਨਾਕਾ ਤੋਂ ਲੱਥਾ, ਮਤਲਬ ਸਵਾਰੀ ਤੋਂ ਲੱਥਾ, ਇਸ ਦਾ ਸਾਰਾ ਸੁਰਖ ਲਿਬਾਸ ਹੈ, ਸਰ 'ਤੇ ਸੁਰਖ ਦਸਤਾਰ ਹੈ, ਪਾਸੇ ਨਾਲ ਤਲਵਾਰ ਹੈ। ਕਾਫਲੇ ਦੇ ਸਾਰੇ ਬੰਦਿਆਂ ਨੂੰ ਇਸ ਮਸਜਿਦ ਦੇ ਦਰਵਾਜ਼ੇ 'ਤੇ ਖੜਾ ਕੀਤਾ ਹੈ, ਆਪ ਟੁਰਦਾ ਟੁਰਦਾ ਮਸਜਿਦ ਦੇ ਅੰਦਰ ਆਇਆ। ਅਮੀਰ ਅਲ ਮੋਮਿਨੀਨ ਦੇ ਸਾਹਮਣੇ ਆ ਕੇ ਪਿਆ ਦਿਆ, ਸਲਾਮ ਅਲੈਕਯਾ ਅਮੀਰ ਅਲ ਮੋਮਿਨੀਨ, ਮੌਲਾ ਮੇਰਾ ਸਲਾਮ। ਅਲੀ ਮੌਲਾ ਨੇ ਇਸਨੂੰ ਸਲਾਮ ਦਾ ਜਵਾਬ ਦਿੱਤਾ, ਇਸ ਇਮਾਮ ਦੀ ਕਲਾਈ 'ਤੇ ਸੱਜਾ ਹੱਥ ਰੱਖ ਲਿਆ, ਮੌਲਾ ਮੈਨੂੰ ਦੋ ਮਿੰਟ ਵਕਤ ਦਿਓ
मैं अलहदगी ले जा के तुहाडे नाल एक राज दी गल करना चाहता। इमाम मुस्कुराएन तो इस दे पासे वेख के प्या दिन मैनू गौर नाल वेख, मैं बंदियां दा बनाया होया नहीं, मैं अल्लाह दा बनाया होया। इमाम अली इब्ने अबी तालिबां अली फरमाया मैं तेरा नाम जानदा, तेरा काम जानदा, मकाम जानदा। आवाज़ आई है मौला मैं पता जानदा है लेकिन मैं दसना चाहना। अली फरमाया दस। उस आख्या भाई मैं आया यमन चों। कितों आया? यमन चों। कबीला हकीमा दा फर्द हाँ। साडे नाल एक बड़ा अजीब जिहा हादसा पेश आ गया। अमीर अल मोमिनीन फरमाया दस किहड़ा हादसा पेश आए। उस आख्या मौला मेरे कबीले दे सरदार दे इकलौते बेटे दी मैयत है, इसनू कोई रात सुत्या मार गया है। कातल मकतूल दा सर नाल लै गया है। कबीले दे सारे बंदे हुण एक दूजे ते इल्ज़ाम तराशी करदे न। मौला करीब आई जो कबीला इंतशार दा शिकार हो जांदा, खून रेजी होंदी, फसाद होंदा, बंदे आपस ही लड़ पौंदे। उस आख्या मैं लाश चाहिए यमन चूँ। बस मेरा मोकम यकीन आई, मेरा ईमान आई। कबीले दे बंदियां तू मैं मोहलत मंग के आया भई लाश चा के वक्त दे इमाम दे दरवाजे तई पहुँचाण दियो, मैं जामिना कातिल मिल वैसी। मौला गर्द यमन चोण दी सन दस इसनू किस मारिया। उस साफे किरदेगार दे मालिक अली दरवाज़ा है मस्जिद तो बाहर कदम रंजा फरमाया। अली मौला वेख्या भी दरमियान दे विच एक ताबूत है, ताबूत दे विच एक लाश है। अमीर अल मोमिनीन फरमाया भी लाश ताबूत चुचाओ ते जमीन ते रखो। तवज्जो है मेरे पास भाई जान? लाश चा के ना जमीन ते रखी। तेरे पहले इमाम फरमाया जरा इन्हें चेहरे तू कपड़ा हटाओ। जेडे वेले ने हटाया कपड़ा सर बुरी दा लाश सर नाल ही कोई नहीं। शरांदी अली है पैरां ले पासे कबीले दा नायब सरदार है। आलमीन दा बादशाह फरमा रहा ओ कबीले हकीमा दा नायब सरदार इस रैयत नाल सलाह कर ते मैनूं दस इंदा कातिल मैं दसां या उठ के आप दसे। हैदरी आली उस आख्या कि बोला आप दसे। अच्छा मैं अर्ज किया भी सर नाल ही कोई नहीं। अली खलोते हुए ने मरण वाले की लाश उत्ते बगैर सर दे लाश। अच्छा लाश तो खलोते न कित्थे? कूफे दी जामिया मस्जिद दे मेन दरवाजे ते लाश है। सिरां दी अली है सर नाल कोई नहीं। गल दा लुत्फ लैना अमीर अल मोमिनीन ने कम केड़ा कीता है कूफे दी जामिया मस्जिद दे मेन दरवाजे ते खलो के इंज यमन आले पासे मुँह करके अमीर अल मोमिनीन लिसान उल्ला ली जबान नू हरकत दित्ती है ओ जंगल दा शेर मैं अली दी अमानत वापस कर। एदुम हसनैन दे पिओ दा जुमला मुक उद जंगल का शेर जाहिर होया। मूँह खून आलू द गठड़ी सलमान दे कोल आके अमीर अल मोमिनीन दे कदमां ते रखीस। अली इशारा कीता सलमान गठड़ी खोली। कबीले दे बंदे हैरान हो गए गठड़ी च इसे मकतूल दा सर है। अच्छा सारे बंदे अमीर अल मोमिनीन दे पैरां च बह गए। या अली फलसफा साड़ी समझ तो बाहर है थोड़ी जी वजाहत कर। जेड़े बैठे हो पूरी तवज्जो दा तालिब। अमीर अल मोमिनीन फरमाया सुन इस दे कातल इस नू कतल करन दे बाद इस दा सर लहा के
ਇਸੇ ਦੇ ਅਮਾਮੇ 'ਚ ਪਾ ਕੇ ਗੱਠੜੀ ਬਣਾ ਕੇ ਯਮਨ ਦੇ ਬਾਹਰੋਂ ਜੰਗਲ 'ਚ ਸੱਟਿਆ। ਅਲੀਆਦਿਨ ਜੰਗਲ ਦਾ ਹੈਵਾਨ ਸ਼ੇਰ ਸਰ ਨੂੰ ਖਾਵਣ ਦੇ ਇਰਾਦੇ 'ਤੇ ਸਰ ਦੇ ਕਰੀਬ ਆਇਆ। ਯਮਨ ਦੇ ਜੰਗਲ ਸ਼ੇਰ ਮੂੰਹ ਖੋਲਿਆ। ਇਮਾਮ ਉਲ ਮੁਤਕੀਨ ਪਿਆ ਦਿਨ ਮੈਂ ਬੈਠਾ ਮਿੰਬਰ ਏ ਕੂਫਾ 'ਤੇ, ਮੇਰੀ ਨਿਗਾਹ ਇਮਾਮਤ ਉੱਠੀ। ਮੈਂ ਇਸ ਨੂੰ ਹੁਕਮ ਦਿੱਤਾ, ਈ ਖਬਰਦਾਰ ਉਹ ਇਸ ਸਰ ਨੂੰ ਖਾਵੀ ਨਾ, ਕਿਉਂ ਜੋ ਇਹ ਮੁਕੱਦਮਾ ਮੈਂ ਅਲੀ ਦੀ ਅਦਾਲਤ 'ਚ ਆਵਣਾ ਹੈ। ਹੈਦਰੀ ਆਲੀ। ਅੱਛਾ, ਸਰ ਨੂੰ ਧੜ ਦੇ ਨਾਲ ਮਿਲਾਇਆ, ਹੁਣ ਅਲੀ ਜ਼ਬਾਨ ਨੂੰ ਹਰਕਤ ਨਹੀਂ ਦਿੱਤੀ, ਪੈਰ ਦੀ ਠੋਕਰ ਮਾਰੀ, ਮੱਥੇ 'ਤੇ ਹੱਥ ਲਾ ਕੇ ਉੱਠਿਆ। ਸਲਾਮ ਅਲੈਕਾ ਯਾ ਅਮੀਰ ਅਲ ਮੋਮਿਨੀਨ ਵਾ ਇਮਾਮ ਅਲ ਮੁਤਕੀਨ, ਯਾ ਅਲੀ ਸਲਾਮ। ਅਲੀ ਆਦਨ ਘਰ ਵਾਲੇ ਪਰੇਸ਼ਾਨ ਖੜੇ ਨਹੀਂ, ਜਲਦੀ ਦੱਸ ਤੈਨੂੰ ਮਾਰਿਆ ਕਿਸੇ? ਉਸ ਆਖਿਆ ਜੀ ਸੱਕੇ ਚਾਚੇ ਮਾਰਿਆ। ਅਲੀ ਕਬੀਲੇ ਦੇ ਬੰਦਿਆਂ ਨੂੰ ਪਿਆ ਦਿਨ ਮੁਤਮੈਨੋ ਆਦਿਨ, ਯਾ ਅਲੀ ਉਈ ਤਾਂ ਮੁਤਮੈਨਾ, ਪਰ ਇੱਕ ਗੱਲ ਦਾ ਸਾਨੂੰ ਪੱਕ ਲੱਗ ਗਿਆ, ਦੇ ਜੋ ਸੰਗਦਾ ਹੈ ਹੁਣ ਇਸ ਨੂੰ ਯਮਨ ਤੱਕ ਜ਼ਿੰਦਗੀ ਅਤਾ ਕਰ, ਤਾਂ ਕਿ ਅਲੇ ਕਾਫਲਾ ਦੇ ਕਬੀਲਾ ਦੇ ਸਾਹਮਣੇ ਜਾ ਕੇ ਕਾਤਿਲ ਦਾ ਨਾਂ ਦੱਸਾਂਗੇ। ਅਮੀਰ ਅਲ ਮੋਮਿਨੀਨ ਫਰਮਾਇਆ, ਅੱਛਾ ਵਾਅਦਾ ਹੋਇਆ ਯਮਨ ਤੱਕ ਮਰਦਾ ਨਹੀਂ। ਕਬੀਲੇ ਦੇ ਬੰਦਿਆਂ ਨਾਲ ਪੀਰ ਅਲਮਦਾਰ ਸ਼ਾਹ ਜੀ ਤੁਰ ਪਿਆ, 7-8 ਕਦਮ ਤੁਰਿਆ, ਆਪਣੇ ਆਪ ਨੂੰ ਪਿਆ ਦੇ ਅੱਲਾ ਦੀ ਕਾਇਨਾਤ ਦਾ ਸਾਰਿਆਂ ਤੋਂ ਵੱਡਾ ਬਦਬਖਤ ਤੂੰ ਹੈ, ਜਿਹੜਾ ਆਬੇ ਹਯਾਤ ਦੇ ਦਰਵਾਜ਼ੇ ਤੋਂ ਖਾਲੀ ਵੱਲਿਆ ਜਾ ਰਿਹਾ, ਜਿਹੜਾ ਜ਼ਿੰਦਾ ਕਰ ਸਕਦਾ ਹੈ, ਯਮਨ ਤੱਕ ਜ਼ਿੰਦਗੀ ਦੇ ਸਕਦਾ ਹੈ, ਉਹ ਹੋਰ ਵੀ ਵਧਾ ਸਕਦਾ ਹੈ। ਵਾਪਸ ਆਇਆ, ਕਦਮੈਂ ਨੇ ਇਮਾਮਤ 'ਤੇ ਸਰ ਰੱਖ ਕੇ ਆਦੇ ਵਾਸਤੇ ਹਸਨ ਅਤੇ ਹੁਸੈਨ ਦੀ ਸਦਾਕਤ ਉਹ ਸ਼ਰਾਫਤ ਦਾ, ਮੈਨੂੰ ਜ਼ਿੰਦਗੀ ਅਤਾ ਕਰ। ਅਲੀਆ ਦਿਨ ਵਾਸਤਾ ਉਹਨਾਂ ਦਾ ਦਿੱਤਾ ਹੀ ਜਿਨ੍ਹਾਂ ਦਾ ਆਖਿਆ ਅੱਲਾ ਹੀ ਨਹੀਂ ਮੋੜ ਸਕਦਾ, ਜਾ 20 ਸਾਲ ਹਸਨ ਦਾ ਸਦਕਾ ਲੈ ਜਾ, 20 ਹੁਸੈਨ ਦਾ ਸਦਕਾ ਲੈ ਜਾ। ਚਾਲੀ ਸਾਲ ਜ਼ਿੰਦਗੀ ਮਿਲ ਗਈ। ਅਮੀਰ ਅਲ ਮੋਮਿਨੀਨ ਫਰਮਾਇਆ, ਹਸਨ ਬੇਟਾ ਇਸ ਨੂੰ 20,000 ਦਿਨਾਰ ਦੇ, ਹੁਸਨ ਦੀ ਦੁਨੀਆਂ ਦੇ ਖਾਲਕ 20,000 ਦਿਨਾਰ ਚਾਹੇ, ਬਾਬਾ ਕਿਸ ਨੂੰ ਦੇਵਾਂ? ਇਹ ਜ਼ਿੰਦਾ ਹੋਣ ਵਾਲੇ ਬੰਦੇ ਦੀ ਝੋਲੀ 'ਚ ਪਾ। ਬਾਬਾ ਜੀ ਅਮੀਰ ਹਸਨ ਦਿਨਾਰ ਚਾਹ ਕੇ ਇਸ ਬੰਦੇ ਦੇ ਨੇੜੇ ਆਏ। ਇਹ ਬੰਦਾ ਅਲੀ ਬਾਦਸ਼ਾਹ ਦੇ ਪੈਰ ਨਾਲ ਕਹਿ ਦਿਆ, ਮੌਲਾ ਗਰੀਬ ਮੈਂ ਕੋਈ ਨਹੀਂ, ਕਬੀਲੇ ਦੇ ਸਰਦਾਰ ਦਾ ਪੁੱਤਰ। ਆਵਾਜ਼ ਆਈ, ਹੋਸੇ ਅਮੀਰ ਮੈਨੂੰ ਪਹਿਚਾਣ, ਮੈਂ ਅਲੀ ਹਾਂ। ਜਿਹੜੀ ਪਹਿਲੇ ਜ਼ਿੰਦਗੀ ਗੁਜ਼ਾਰੀ ਆਈ ਉਹ ਤਿੰਨ ਮੈਂ ਅਲੀ ਦੇ ਖਾਲਕ ਅਤਾ ਕੀਤੀ ਆਈ, ਉਹ ਜ਼ਿੰਦਗੀ ਦਾ ਰਿਜ਼ਕ ਤਿੰਨ ਮੇਰਾ ਬੇਨਿਆਜ਼ ਅੱਲਾ ਦਿੰਦਾ ਰਿਹਾ। ਹੁਣ ਦੀ 40 ਸਾਲ ਜ਼ਿੰਦਗੀ ਉਸ ਬੇਨਿਆਜ਼ ਦੇ ਦਿੱਤੇ ਹੋਏ ਇਖਤਿਆਰ ਨਾਲ ਮੈਂ ਅਲੀ ਪਿਆ ਦੇਣਾ। 40 ਸਾਲ ਜ਼ਿੰਦਗੀ ਹਸਨ ਹੁਸੈਨ ਦੇ ਸਦਕੇ ਮੈਂ ਅਲੀ ਪਿਆ ਦੇਣਾ। ਅਮੀਰ ਅਲ ਮੋਮਿਨੀਨ ਆਦਿਨ, ਇਨਸਾਫ ਕਰ, ਜ਼ਿੰਦਗੀ ਦੇਵਾਂ ਅਤੇ 40 ਸਾਲਾਂ ਦਾ ਰਿਜ਼ਕ ਨਾ ਦੇਵਾਂ? ਇਹ ਮੇਰੀ ਸਖਾਵਤ ਦੀ ਤੌਹੀਨ ਹੈ। ਅਦਾ ਜੀ ਮੈਂ 40 ਸਾਲ ਜ਼ਿੰਦਗੀ ਅਤਾ ਕੀਤੀ ਹੈ, ਇੰਜੇ ਹਸਨ ਹੁਸੈਨ ਦੀ ਖਿਦਮਤ 'ਚ ਜ਼ਿੰਦਗੀ ਗੁਜ਼ਾਰਨ ਦੀ ਇਜਾਜ਼ਤ ਦੇ, ਇਜਾਜ਼ਤ ਮਿਲ ਗਈ। ਹਸਨੈਨ ਦੀ ਖਿਦਮਤ ਪਿਆ ਕਰਦਾ, ਜੰਗੇ ਸਫੀਨ ਦਾ ਮੌਕਾ। ਇਹ ਬੰਦਾ ਜ਼ਖਮੀ ਹੋ ਕੇ ਘੋੜੇ ਤੋਂ ਡਿੱਠਾ, ਦੁਸ਼ਮਣ ਅਲੀ ਦੇ ਅਲੀ ਬਾਦਸ਼ਾਹ ਕੋਲ ਆਇਆ, ਯਾ ਅਲੀ ਉਹ ਜਿਸ ਨੂੰ ਜ਼ਿੰਦਾ ਕਰਕੇ 40 ਸਾਲ ਜ਼ਿੰਦਗੀ ਦਿੱਤੀ ਹੈ, ਉਹ ਵੇਖ ਮੌਤ ਔਰ ਜ਼ਿੰਦਗੀ ਦੀ ਕਸ਼ਮਕਸ਼ ਦੇ ਦਰਮਿਆਨ ਤੜਪਦਾ ਪਿਆ, ਕਰਾਮਾ ਖਰਾਮਾ ਟੁਰਦਾ। ਇਮਾਮ ਉਲ ਮੁਤਕੀਨ ਯਾ ਸੁਬਦੀਨ ਅਲੀ ਇਸ ਮਕਤੂਲ ਦੀ ਲਾਸ਼ 'ਤੇ ਆ ਖੜੇ ਨੇ। ਮੇਰੇ ਮਾਲਕ ਫਰਮਾਇਆ, ਮੌਤ ਚਾਹੁੰਦਾ ਜਾਂ ਹੋਰ ਵਧਾ ਦੇਵਾਂ? ਆਦਾ ਥੋੜ੍ਹਾ ਜਿਹਾ ਨੇੜੇ ਆ, ਮੈਂ ਤੇਰੇ ਕਦਮਾਂ 'ਤੇ ਬੋਸਾ ਦੇਵਾਂ। ਜਮਾਨੋ ਇਮਾਮ ਉਲ ਮੁਤਕੀਨ ਦੇ ਕਦਮੈਂ ਨੇ ਇਮਾਮਤ ਚੁੰਮ ਕੇ ਪਿਆਦਾ, ਤੇਰੀ ਇਮਾਮਤ ਦੀ ਕਸਮ, ਏਡਾ ਲੁਤਫ ਤੇਰੀ ਦਿੱਤੀ ਹੋਈ ਜ਼ਿੰਦਗੀ ਗੁਜ਼ਾਰਨ 'ਚ ਨਹੀਂ ਆਇਆ, ਜਿਹੜਾ ਲੁਤਫ ਆਈ ਤੇਰੀ ਮੁਹੱਬਤ 'ਚ ਮੌਤ ਦਾ ਪਿਆ ਆਉਂਦਾ ਹੈ।
ਨਿਭਾਇਆ ਆਲੇ ਮੁਹੰਮਦ ਨੇ ਕੁਰਾਨ ਦਾ ਸਾਥ। ਸਫ਼ਰ 'ਚ ਕੁਰਾਨ ਪੜ੍ਹਿਆ, ਇਹਨਾਂ ਘਰ 'ਚ ਕੁਰਾਨ ਪੜ੍ਹਿਆ। ਜਿਹੜੇ ਤਵੱਜੋ 'ਚ ਬੈਠੇ ਹੋ, ਇਹਨਾਂ ਬਲਦੀ ਬਾਹ 'ਚ ਕੁਰਾਨ ਪੜ੍ਹਿਆ। ਬਾਬਾ ਜੀ, ਹੱਦ ਮੁੱਕ ਗਈ ਹੈ ਕੁਰਾਨ ਦੀ ਹਿਫਾਜ਼ਤ ਦੀ। ਬਿਰਾ ਨੇਜ਼ੇ ਦੀ ਚੁੰਝ 'ਤੇ ਪੜਿਆ ਹੈ ਅਤੇ ਭੈਣ ਬੇਪਲਾਨ ਉੱਠ ਦੀ ਕੰਢ 'ਤੇ ਪੜਿਆ। ਮੈਂ ਬਿਸਮਿਲਾ ਕਰਾਂ। ਤ੍ਰੈ ਵਜਾ ਮੁਕੱਦਮੀਨ ਨੇ ਲਿਖੀਆਂ ਨੇ ਹੁਸੈਨ ਬਾਦਸ਼ਾਹ ਦੇ ਨੇਜ਼ੇ ਦੇ ਚੁੰਝ 'ਤੇ ਕੁਰਾਨ ਪੜ੍ਹਨ ਦੀ। ਪਹਿਲੀ ਵਜਾ, ਮਰੀਅਮ ਕੁਬਰਾ ਸਦੀਕਤੁਲ ਕੁਬਰਾ ਸੈਣ ਦੀ ਸਦਾਕਤ। ਨੇਜ਼ੇ ਦੀ ਤੋਈਂ 'ਤੇ ਕੁਰਾਨ ਪੜ੍ਹ ਪੜ੍ਹ ਹੁਸੈਨ ਅਰਬ ਦੇ ਮੁਸਲਮਾਨਾਂ ਨੂੰ ਦੱਸਦੇ ਰਹੇ, ਜਿਹਦਾ ਪੁੱਤਰ ਨੇਜ਼ੇ 'ਤੇ ਨਹੀਂ ਪਿਆ ਭੁੱਲਦਾ, ਉਹਦੀ ਮਾਂ ਮਸਲੇ ਤੋਂ ਨਹੀਂ ਭੁੱਲ ਸਕਦੀ। ਦੂਜਾ, ਹੁਸੈਨ ਲਫਜ਼ ਬਾਗੀ ਦਾ ਜਵਾਬ ਦਿੰਦੇ ਹਨ। ਬਾਬਾ ਅਲਮਦਾਰ ਸ਼ਾਹ ਜੀ, ਲੋਕ ਬਾਗੀ ਸੜੇਂਦੇ ਹਨ, ਪੁੱਤਰ ਰਸੂਲ ਦਾ ਕੁਰਾਨ ਪੜ੍ਹ ਕੇ ਲੋਕਾਂ ਨੂੰ ਇਹ ਗੱਲ ਸੋਚਣ 'ਤੇ ਮਜਬੂਰ ਕਰਦਾ। ਹੀ ਸੋਚੋ ਤਾਂ ਸਹੀ, ਭਲਾ ਬਾਗੀ ਇੰਝ ਕੁਰਾਨ ਪੜ੍ਹਦੇ ਨੇ? ਤੀਜੀ ਵਜ੍ਹਾ ਬਾਦਸ਼ਾਹ ਦੇ ਕੁਰਾਨ ਪੜ੍ਹਨ ਦੀ, ਆਲੀਆ ਦੀ ਭੈਣ ਦਾ ਪਰਦਾ। ਵੀ ਹੁਸੈਨ ਮੌਲਾ ਤੋਂ ਪਹਿਲੇ ਕਿਸੇ ਨੇ ਜੇ 'ਤੇ ਕੁਰਾਨ ਨਹੀਂ ਪੜ੍ਹਿਆ। ਦੜ ਨਾਲ ਕੋਈ ਨਹੀਂ, ਸਵਾਰੀ ਨੇਜ਼ੇ ਦੀ ਨੋਕ ਪੜ੍ਹਦਾ ਕੁਰਾਨ ਹੈ। ਉਹ ਲੋਕ ਹੁਸੈਨ ਦਾ ਕੁਰਾਨ ਸੁਣਨ ਵਾਸਤੇ ਸ਼ਬੀਰ ਦੀ ਸਾਂਗ ਦੇ ਨੇੜੇ ਇਕੱਠੇ ਹੋ ਜਾਂਦੇ ਹਨ। ਅਤੇ ਜਿਹੜਾ ਜਵਾਨੋ ਸ਼ਬੀਰ ਚੁੱਪ ਕਰਦਾ ਹੀ, ਉਹ ਸਾਰਾ ਰਸ਼ ਉੱਠਾਂ ਵਾਲੇ ਪਾਸੇ ਟੁਰ ਪਾਉਂਦਾ। ਜਿਹੜੇ ਵੇਲੇ ਪਰਦੇਦਾਰਾਂ ਦੇ ਚੋਂ ਗਿਰਦ ਰਸ਼ ਵੱਧਦਾ ਹੀ ਨਾ, ਉਸ ਵੇਲੇ ਅਲੀ ਦੀ ਧੀ ਵਹਿਣ ਕਰਕੇ ਆਦੀ, ਹੁਸੈਨ ਪੜ੍ਹ ਕੁਰਾਨ, ਰਸ਼ ਵੱਧ ਗਿਆ ਹੈ ਅਤੇ ਮੇਰੇ ਨਾਲ ਤ੍ਰੈ ਭਰਜਾਈਆਂ ਹਨ। ਮੈਂ ਸਦਕਿਉਂ ਪੜ੍ਹਦਾ ਆ ਕੁਰਾਨ। ਜਿਵੇਂ ਪਹੁੰਚਿਆ ਨਾ ਬਾਲ ਬੱਕ ਦੀ ਬਸਤੀ 'ਚ, ਇਸ ਬਸਤੀ ਦਾ ਵਸਦਾ ਹੈ ਉਹ ਰਹਾਬ, ਜਿਹਨੂੰ ਭੈਣ ਬਿਰਾ ਬੇਨਿਆਜ਼ ਅੱਲਾਹ ਤੋਂ 7 ਪੁੱਤਰ ਲੈ ਕੇ ਦਿੱਤੇ ਹਨ। ਅਤੇ ਹੁਸੈਨ ਦੇ ਇਸ ਨਾਲ ਵਾਅਦਾ ਹੀ, ਜੋ ਮੈਂ ਰਾਤ ਦੀ ਰਾਤ ਤੇਰੀ ਦਾਵਤ 'ਤੇ ਤੇਰਾ ਮਹਿਮਾਨ ਬਣਸਾਂ। ਸੋਹਣੇ ਪੁੱਤਰ ਅਕਬਰ ਦੀ ਜੰਜ ਲੈ ਕੇ ਅਤੇ ਮੈਂ ਤੇਰੇ ਘਰ ਆਉਣਾ। ਇੰਤਜ਼ਾਰ ਵੀ ਕਰਦਾ ਪਿਆ ਅਤੇ ਕੁਰਾਨ ਹੀ ਪੜ੍ਹਦਾ ਪਿਆ। ਵੀ ਰਾਤ ਵਾਲੇ ਥੋੜ੍ਹਾ ਜਿਹਾ ਰਾਬ ਕੁਰਾਨ ਪੜ੍ਹਿਆ। ਜੋ ਨੇਜ਼ੇ ਦੀ ਚੁੰਝ 'ਤੇ ਕੁਰਾਨ ਪੜ੍ਹਨ ਵਾਲਾ ਕਾਰੀ, ਇਸ ਦੇ ਮਕਾਨ ਦੇ ਨਾਲ ਆ ਖੜਾ। ਮਜ਼ਲੂਮੇ ਕਰਬਲਾ ਦੀ ਕੱਟੀ ਹੋਈ ਗਰਦਨ 'ਚ ਆਵਾਜ਼ ਆਈ, ਕੁਰਾਨ ਪੜ੍ਹਨ ਵਾਲਾ ਆਪਣਾ ਬੰਦ ਕਰ, ਮੇਰਾ ਸੁਣ। ਵੀ ਮੈਂ ਕਿਵੇਂ ਪੜ੍ਹਦਾ? ਥੋੜ੍ਹਾ ਜਿਹਾ ਅਕਬਰ ਦੇ ਤੱਸੇ ਬਾਬੇ ਕੁਰਾਨ ਪੜ੍ਹਿਆ, ਇਸ ਰਾਹ ਤੋਂ ਆਪਣੀ ਜਾ ਛੁੱਟ ਗਏ। ਗੌਰ ਨਾਲ ਇਮਾਮ ਦੀ ਸਾਂਗ ਨੂੰ ਵੇਖਿਆ ਸੀ, ਵੀ ਥੜ ਨਾਲ ਕੋਈ ਨਹੀਂ, ਸਵਾਰੀ ਨੇਜ਼ੇ ਦੀ ਨੋਕ ਹੈ, ਪੜ੍ਹਦਾ ਕੁਰਾਨ ਹੈ। ਸਾਰਾ ਵਾਲੇ ਪਾਸੇ ਗੌਰ ਨਾਲ ਵੇਖ ਕੇ ਪਹਿਲਾ ਸਵਾਲ ਕੀਤਾ, ਸਕਾਰੀ ਵਤਨ ਕਿਹੜਾ ਹੀ? ਅਤੇ ਨਾਲ ਮੈਨੂੰ ਦੱਸ, ਏਡਾ ਸੋਹਣਾ ਲਹਿਜਾ ਕਿੱਥੋਂ ਪਕਾਇਆ ਹੀ? ਇਮਾਮ ਆਦੇ, ਤੂੰ ਕੌਣ ਹੈ ਮੇਰੇ ਵਤਨ ਪੁੱਛਣ ਵਾਲਾ, ਮੇਰੇ ਲਹਿਜੇ ਪੁੱਛਣ ਵਾਲਾ? ਅਧਿਕਾਰੀ, ਤੇਰੀ ਬੇਗੁਨਾਹ ਸ਼ਹਾਦਤ ਦੀ ਕਸਮ ਹੈ, ਮੈਨੂੰ ਬੋਲ ਪੇ ਪਾਉਂਦੇ ਹਨ, ਕੁਰਾਨ ਇੰਝ ਪੜ੍ਹਦਾ ਜਿਵੇਂ ਮਦੀਨੇ ਵਾਲਾ ਹੁਸੈਨ ਪੜ੍ਹਦਾ ਹੈ। ਮੈਂ ਬਿਸਮਿਲਾ ਕਰਾਂ, ਥੋੜ੍ਹਾ ਜਿਹਾ ਕੁਰਾਨ ਸੁਣਾ। ਇਮਾਮ ਆਦੇ, ਮਜਬੂਰੀਆਂ ਖਾ ਗਈਆਂ, ਮੇਰੀ ਸਵਾਰੀ ਦੀ ਮੁਹਾਰ ਬੜੇ ਬੇਹਯਾ ਬੰਦੇ ਦੇ ਹੱਥ 'ਚ, ਆਪਣੀ ਮਰਜ਼ੀ ਨਾਲ ਖੜ ਨਹੀਂ ਸੰਗਦਾ। ਇਹ ਮਕਾਨ ਦੀ ਛੱਤ ਉਲੱਥ ਹੈ, ਆਇਆ ਕਿੱਥੇ? ਜਿੱਥੇ ਸ਼ਿਮਰ ਖਲੋਤਾ ਹੈ।
ਸਾਰਿਆਂ ਖੁਸ਼ ਮਰ ਬੇਦੀਨ ਤੇ ਲਾਨਤ ਆਦੇ ਯਾਰੇ ਜਿਹੜਾ ਸਿਰ ਨੇਜ਼ੇ ਦੀ ਚੋਈ ਤੇ ਕੁਰਾਨ ਪੜ੍ਹਦਾ ਹੈ ਇਹ ਅੱਜ ਦੀ ਰਾਤ ਮਿਨ ਦਿਨ ਹੈ ਸ਼ਿਮਰ ਆਦਾ ਮਾਮੂਲੀ ਸਮਝੇ ਆਈ ਰਾਹਬ ਆਦਾ ਹਯਾ ਕਰ ਮਾਮੂਲੀ ਮੈਂ ਨਹੀਂ ਮਾਮੂਲੀ ਤੂੰ ਸਮਝਿਆ ਜਿਸ ਨੇਜ਼ੇ ਦੀ ਚੋਈ ਤੇ ਸਵਾਰ ਕਰਾਇਆ ਹੋਇਆ ਆਦਾ 60,000 ਦਿਨਾਰ ਜ਼ਰ ਜ਼ਮਾਨਤ ਸਾਰੀ ਰਾਤ ਤੇਰੇ ਮਕਾਨ ਤੇ ਸਾਡੀ ਫੌਜ ਦਾ ਪਹਿਰਾ ਅਗਰ ਤੈਨ ਮੇਰੀਆਂ ਸ਼ਰਤਾਂ ਮਨਜ਼ੂਰ ਹਨ ਸਰ ਲੈ ਜਾ 60,000 ਦਿਨਾਰ ਸ਼ਿਮਰ ਦੀ ਝੋਲੀ 'ਚ ਪਾ ਕੇ ਕਰੀਮੇ ਕਰਬਲਾ ਦਾ ਕੱਟਾ ਹੋਇਆ ਸਰ ਚਾ ਕੇ ਹਾਂ ਨਾ ਲਾ ਕੇ ਜਵਾਨ ਦੋ ਕਦਮ ਟੁਰਦਾ ਰੁਕ ਕੇ ਨਾ ਗੌਰ ਨਾਲ ਸਰ ਨੂੰ ਵੇਦਾ ਵੱਲ ਟੁਰਦਾ ਵੱਲ ਖੜਦਾ ਹੈ ਅਤੇ ਗੌਰ ਨਾਲ ਸਰ ਨੂੰ ਵੇਦਾ ਵੇਦਾ ਹੀ ਵੇਖ ਵੇਖ ਕੇ ਆਸਮਾਨ ਦਾ ਮੂੰਹ ਕਰਕੇ ਆਦਾ ਬੇਨਿਆਦ ਅੱਲਾ ਪਹਿਚਾਨਣ 'ਚ ਨਹੀਂ ਪਿਆਂਦਾ ਸ਼ਕਲ ਕਿੱਦਾਂ ਹੀ ਡਿੱਠੀ ਹੋਈ ਹੈ ਇਹਨੇ ਥੋੜ੍ਹੀ ਜਿਹੀ ਤਵੱਜੋ ਕਰ ਸੱਤਵਾਂ ਕਦਮ ਜਵਾਨੋਂ ਬਾਜ਼ਾਰ 'ਚ ਰਾਹ ਪਛਾਇਆ ਦਮਨ ਨੂੰ ਛਿੱਕੀ ਆਈਏ ਮੁੜ ਕੇ ਦੇਖੇ ਕਿਆ ਚਿੱਟੇ ਵਾਲਾਂ ਲਈ ਜ਼ਈਫਾ ਹੈ ਜਿਸ ਰਾਹਬ ਦਾ ਦਾਮਨ ਨੱਪਿਆ ਹੋਇਆ ਅਕਲ ਮਾਰ ਕੇ ਆਦਾ ਭਰੇ ਬਾਜ਼ਾਰ ਮੇਰਾ ਦਾਮਨ ਨੱਪਣ ਵਾਲੀ ਕੌਣ ਹੈ ਫਿਜ਼ਾ ਦੀ ਮੇਰਾ ਤਾਰਫ ਨਾ ਪੁੱਛ ਦੱਸਣ ਆਈ ਹਾਂ ਜਿਹਦਾ ਸਰ ਲੈ ਕੇ ਜਾ ਰਿਹਾ ਹੈ ਉਹ ਇਸ ਗਰੀਬ ਦੀਆਂ ਭੈਣਾਂ ਮਰਦੀਆਂ ਪਈਆਂ ਅੱਛਾ ਇਹਦੀਆਂ ਭੈਣਾਂ ਨਾਲ ਹਨ ਆਵਾਜ਼ ਆਈਏ ਤੂੰ ਬਹਿਣਾ ਪਿਆ ਦੇ ਗਰੀਬ ਦੀਆਂ 4-4 ਸਾਲਾਂ ਦੀਆਂ ਧੀਆਂ ਨਾਲ ਕਹਿ ਦੇਣ ਕਾਫਲੇ ਦਾ ਸਲਾਰ ਕੌਣ ਹੈ ਉਹ ਕੜੀਆਂ 'ਤੇ ਮੱਥਾ ਲਾ ਕੇ ਰੱਥ ਪਿਆ ਰੋਂਦਾ ਜ਼ੈਨੁਲਾਬਾਦ ਦੇ ਨੇੜੇ ਆਇਆ ਅਸਲਾਮ ਅਲੈਕਯਾ ਅਯੁਹਲ ਅਸੀਰ ਕੈਦੀ ਮੇਰਾ ਸਲਾਮ ਬਿਮਾਰ ਜ਼ੰਜੀਰਾਂ ਤੋਂ ਮੱਥਾ ਚਾ ਕੇ ਆਦਾ ਯਾਰ ਜੇ ਥੱਕਾ ਨਹੀਂ ਤਾਂ ਇੱਕ ਵਾਰੀ ਮੁੜ ਸਲਾਮ ਕਰ ਇਸ ਦੂਜੀ ਵਾਰ ਸਲਾਮ ਕੀਤਾ ਹਸਰਤ ਭਰੀਆਂ ਨਿਗਾਹੀ ਨਾਲ ਰਾਹ ਵਾਲੇ ਪਾਸੇ ਵੇਖ ਕੇ ਤੇਰਾ ਕੈਦੀ ਇਮਾਮ ਪਿਆ ਦਾ ਯਾਰ ਮਹਿਸੂਸ ਨਾ ਕਰੇ ਤਾਂ ਇੱਕ ਵਾਰੀ ਮੁੜ ਸਲਾਮ ਕਰਨਾ ਹੈਰਾਨ ਹੋ ਕੇ ਆਦਾ ਕੈਦੀ ਸਲਾਮਾਂ ਦੀ ਐਡੀ ਸਿੱਖ ਉਹ ਸਾਰੇ ਰਾਤ ਇਨ ਸਲਾਮ ਕਿਸੇ ਨੇ ਕੀਤਾ ਜਿਹਨਾਂ ਦੀ ਤਵੱਜੋ ਮਜਲਾ ਸੱਚੇ ਇਮਾਮ ਦੀ ਰਾਤ ਵੱਧ ਗਈ ਰੋ ਕੇ ਫਰਮਾਇਆ ਤੂੰ ਸਲਾਮ ਪਿਆ ਦੇ ਮੈਨੂੰ ਬਿਰਾਵਾਂ ਦਾ ਫਾਤਿਹਾ ਕਹਿ ਨਹੀਂ ਦਿੱਤਾ ਆਵਾਜ਼ ਆਈ ਪਹਿਲਾ ਹੱਥ ਤੇਰਾ ਜਿਹੜਾ ਮੈਂ ਗਰੀਬ ਦੇਰ ਖਾਲੀ ਉੱਠਿਆ ਅੱਛਾ ਵਤਨ ਕਿਹੜਾ ਏ ਇਮਾਮ ਪਿਆ ਦੇ ਮਦੀਨਾ ਮੁਹੰਮਦ ਇਹ ਖੰਝ ਆ ਗਈ ਤੇ ਮੇਰਾ ਮਕਸਦ ਪੂਰਾ ਅੱਛਾ ਇਹ ਰਾਹਬ ਜ਼ੈਨੁਲ ਆਬਦੀਨ ਤੂੰ ਪੁੱਛਦਾ ਯਾਰ ਮਦੀਨੇ ਦਾ ਰਹਿਣ ਵਾਲਾ ਹੈ ਹੁਸੈਨ ਇਬਨ ਅਲੀ ਨੂੰ ਜਾਣਦਾ ਹੈ ਰਾਤ ਰੋ ਕੇ ਬਾਕਿਰ ਦਾ ਮੁਸਾਫਿਰ ਬਾਬਾ ਦਾ ਜਿਵੇਂ ਮੈਂ ਜਾਣਦਾ ਨਾ ਹੁਸੈਨ ਨੂੰ ਇੰਝ ਅੱਲਾ ਦੀ ਕਾਇਨਾਤ 'ਚ ਕੋਈ ਨਹੀਂ ਜਾਣਦਾ ਜ਼ਖਮੀ ਪੈਰਾਂ 'ਤੇ ਬੋਸਾ ਦੇ ਕੇ ਆਦਾ ਮੁਰਸ਼ਦ ਹਮ ਵਤਨ ਹੈ ਮੇਰਾ ਦਿਲ ਕਰਦਾ ਆ ਆਈ ਦੀ ਰਾਤ ਮੇਰੇ ਗਰੀਬ ਖਾਨੇ 'ਤੇ ਗੁਜ਼ਾਰ ਮੁਹਾਫਿਜ਼ਾ ਇਮਾਮਤ ਭੁੱਫੀ ਨਾਲ ਜ਼ੈਨੁਲ ਆਬਦੀਨ ਸਲਾਹ ਕੀਤੀ ਮਸ਼ਵਰਾ ਕਰਕੇ ਦਾਵਤ ਕਬੂਲ ਕੀਤੀ ਅੱਗੋ ਅੱਗੋ ਸਰ ਚਾਹ ਕੇ ਰਾਹ ਟੁਰ ਪਏ ਪਿੱਛੋਂ ਜ਼ੈਨੁਲ ਆਬਦੀਨ ਅਤੇ ਬਾਕਿਰ ਉਲ ਉਲੂਮ ਪਿੱਛੋਂ ਅਲੀ ਦੀਆਂ ਸ਼ਰੀਫ ਧੀਆਂ ਅਤੇ ਅਲੀ ਦੀਆਂ ਨੂੰਹਾਂ ਜਿਵੇਂ 7-8 ਕਦਮ ਟੁਰੇ ਨਾ ਅਤੇ ਰਾਹ ਵੇਖਿਆ ਜੋ ਜ਼ੈਨੁਲ ਆਬਦੀਨ ਹੌਲੀ ਹੌਲੀ ਟੁਰਦੇ ਪਏ ਅਕਲ ਮਾਰ ਕੇ ਆਦੇ ਕੈਦੀ ਜਲਦੀ ਆ ਮਤਾਂ ਰਸਤਾ ਭੁੱਲ ਜਾਵੇਂ ਇਮਾਮ ਆਦਿਨ ਮੈਨੂੰ ਗੌਰ ਨਾਲ ਵੇਖ ਮੈਂ ਭੁੱਲਣ ਵਾਲਾ ਨਹੀਂ ਮੈਂ ਭੁੱਲਿਆਂ ਨੂੰ ਰਾਹ ਦੱਸਣ ਵਾਲਾ ਅਤੇ ਹੁਣ ਤੂੰ ਪਿੱਛੇ ਮੁੜ ਕੇ ਨਾ ਵੇਖੀ ਪਿੱਛੋਂ ਉਹ ਪਿਆਂਦੀ ਹੈ ਜਿਹਦਾ ਸ਼ਮਸ ਹਯਾ ਕਰੇਂਦਾ ਰਾਹਬ ਦੇ ਦਰਵਾਜ਼ੇ 'ਤੇ ਆ ਖੜੇ ਮੁੱਗੀ ਤਮਹੀਦ ਇੱਕ ਵੈਨ ਅਤੇ ਮਿੰਬਰ ਸ਼ਾਹ ਸਾਹਿਬ ਦੇ ਹਵਾਲੇ ਕਾਲੀਨ ਵਿਛੇ ਹੋਏ ਮਸਨਦਾਂ ਲੱਗੀਆਂ ਹੋਈਆਂ ਪਰਦੇ ਦਾ ਇੰਤਜ਼ਾਮ ਅੱਜ ਮੈਂ ਇਸਤਕਬਾਲ ਜੰਜ ਬਰਾਤ ਦੇ ਇਸਤਕਬਾਲ ਦੀ ਤਿਆਰੀ ਹੁੰਦੀ ਹੈ
ਸੋਹਣੇ ਕਲੀਨ, ਸੋਹਣੀਆਂ ਮਸਨਦਾਂ, ਪਰਦਿਆਂ ਦੇ ਇਹੋ ਜਿਹੇ ਇੰਤਜ਼ਾਮ ਹਨ ਜੋ ਮੀਲਾਂ ਤਾਈਂ ਬਾਬਾ ਅਲਮਦਾਰ ਸ਼ਾਹ ਜੀ ਪੱਖੀ ਪਰ ਨਾਇਣ ਮਾਰ ਸਿੰਘ ਦੇ ਅਲੀ ਦੀ ਧੀ ਨਾ ਬੈਠੀ ਕਲੀਨ 'ਤੇ, ਨਾ ਬੈਠੀ ਮਸਨਦ 'ਤੇ, ਸਾਰੋ ਕੀ ਆਲਿਓ ਮਿੰਬਰ ਦੀ ਕਸਮੇ, ਜ਼ਖਮੀ ਤ੍ਰੈ ਭਰਜਾਈਆਂ ਨਾ ਲੈ ਕੇ ਤੋਹੀਦ ਦੀ ਮੋਸੇ ਨਾ ਬੀਬੀ ਮਿੱਟੀ 'ਤੇ ਬਹਿ ਗਈ। ਨਹੀਂ ਤੁਹਾਡਾ ਖਿਆਲ ਮਜਲਸ 'ਚ ਨਹੀਂ, ਉਹ ਦੂਰ ਤੋਂ ਨਜ਼ਰ ਪਈ ਹੈ ਰਾਬ ਦੀ ਔਰਤ ਦੀ। ਇੰਝ ਹੀ ਹੈ ਜਿਵੇਂ ਪਿਆਸਾ ਪਾਣੀ ਦਵਾਉਂਦਾ, ਇਸ ਤੋਂ ਵੱਡਾ ਮਸਾਹਿਬ ਪਹਾੜੀ ਨਾ ਸੰਗਦਾ। ਰਾਬ ਦੀ ਔਰਤ ਅੱਬਾਸ ਦੀ ਮੁਰਸ਼ਦਜ਼ਾਦੀ ਦਾ ਮੋਢਾ ਹਿਲਾ ਕੇ ਪਿਆ ਦੀ ਕਹਿਦਣ ਆਵਾਜ਼ ਆਉਂਦੀ, ਜੀ ਉੱਠ ਕਲੀਨ 'ਤੇ ਬਹੁ, ਆ ਮਸਨਤ 'ਤੇ ਬਹੁ, ਪਰਦੇ 'ਚ ਬਹੁ। ਜਨਾਬ ਜ਼ੈਨਬਾਦਿਨ ਕਲੀਨ 'ਤੇ ਬਾਂਧੀਆਂ, ਸਿਰਫ ਇੱਕੋ ਗੱਲ ਦਾ ਜਵਾਬ ਦੇ, ਤੇਰਾ ਕੋਈ ਭਿਰਾ ਹੈ? ਹਾਂ ਕਹਿਦਣ ਭਿਰਾਵਾਂ ਵਾਲੀਆਂ ਬੀਬੀ ਆਦੀ, ਮੁੜ ਬਹਿਣ ਬਣ ਕੇ ਜਵਾਬ ਦੇ, ਜਿਹੜੀ ਬਹਿਣ ਦੇ ਇੱਕ ਦਿਨ 'ਚ ਨੌ ਭਿਰਾ ਮਰੀ ਮੰਜੇ, ਉਹ ਕਲੀਨ 'ਤੇ ਬਾਂਧੀਏ। ਹੈਂ ਕਹਿਦਣ ਇੱਕ ਦਿਨ 'ਚ ਨੌ ਮਾਰੇ ਗਏ ਨਹੀਂ ਬੀਬੀ ਆਦੀ, ਭਿਰਾ ਹੀ ਨੌ ਮਾਰੇ ਗਏ, ਅਤੇ ਮੈਨੂੰ ਰੋਵਣ ਹੀ ਕਿਸੇ ਨਹੀਂ ਦਿੱਤਾ। ਮੈਂ ਸੱਕੇ ਦੀ ਲਾਸ਼ ਤੂੰ ਇੰਝ ਚੁੱਪ ਕਰਕੇ ਲੰਘ ਆਈਆਂ ਜਿਵੇਂ ਲੱਗਦਾ ਹੀ ਕੁਝ ਨਾ। ਇਰਾ ਮੌਲਾ ਸੱਜਾਦ ਕੋਲ ਆਇਆ, ਅੱਜ ਦੀ ਰਾਤ ਤੂੰ ਕੈਦੀ ਨਹੀਂ, ਤੇਰੇ ਜ਼ੰਜੀਰ ਲੱਥੇ ਹੋਏ ਨੇ, ਮੈਂ ਜ਼ਮਾਨਾ ਦਿੱਤੀ ਹੋਈ ਹੈ, ਕਿਸੇ ਸ਼ਹਿਰ ਦੀ ਲੋੜ ਆਈ ਤਾਂ ਦੱਸ। ਸੱਜਾਦ ਵੇਖੇ ਮਾਲੇ ਪਾਸੇ, ਉਹ ਮੁਕਾਣੀਓ ਆਲੀ ਅਲੀ ਦੀ ਧੀ ਪਿਆ ਦੀ, ਸੱਜਾਦ ਇਸ ਨੁਆਕ ਜੇ ਜ਼ਰੂਰ ਖਿਦਮਤ ਕਰਨਾ ਚਾਹੁੰਦਾ ਨਾ ਗਰੀਬਾਂ ਦੀ, ਅਤੇ ਅੱਜ ਦੀ ਰਾਤ ਮੈਨੂੰ ਭਿਰਾ ਦਾ ਸਰ ਚਾ ਦੇ, ਸਰ ਭਿਰਾ ਦਾ ਝੋਲੀ 'ਚ ਪਾ ਕੇ, ਜਾਂ ਰਜਨ ਸ਼ੀਆ ਨਾ ਰੋਵਣ। 72 ਦੀ ਮਾਤਮਦਾਰ ਰਾਬ ਦੀ ਔਰਤ ਤੋਂ ਪੁੱਛਦੀ ਪਈ ਹੈ, ਇਜਾਜ਼ਤ ਹੈ ਤੇਰੇ ਵਿਹੜੇ ਆਪਣੇ ਭਿਰਾ ਦਾ ਨਾਂ ਚਾ ਕੇ ਵਹਿਣ ਕਰ ਲਵਾਂ? ਮੈਂ ਸਦਕੇ ਆਵਾਂ, ਬਿਸਮਿਲ੍ਲਾ ਕਹਿਦਣ ਰੋ, ਅਲੀ ਦੀ ਧੀ ਭਿਰਾ ਦੀਆਂ ਕੱਟੀਆਂ ਹੋਈਆਂ ਰੱਗਾਂ 'ਤੇ ਬੋਸਾ ਦਿੱਤਾ। ਪਹਿਲਾਂ ਵੈਨ ਕਰਕੇ ਆਦੀਆਂ ਉਸ ਭੈਣ ਰੁਲ ਗਈ ਹੈ, ਬਾਜੀ ਜੀ ਮੈਂ ਨੇੜੇ ਖੜੀ ਆਈ ਰਾਬ ਦੀ ਔਰਤ ਮੋਢਾ ਲਾ ਕੇ ਆਦੀ ਕਹਿਦਣੇ, ਨਾ ਨਾ ਚਾ ਮਤਾ ਮੇਰਾ ਸ਼ੌਰ ਜਿਨਕ ਦੇਵੇ, ਤੈਨੂੰ ਪਤਾ ਨਹੀਂ ਉਸ ਐਨ ਸਾਡਾ ਮੁਰਸ਼ਦ। ਅੱਲਾਹ ਅਕਬਰ, ਅਗਰ ਭਿਰਾਂ ਦਾ ਕੋਈ ਭਿਰਾਂ ਆਵੇ ਤੇ ਉਹਦਾ ਨਾਂ ਜਾ ਕੇ ਵੈਣ ਘਰ ਕੱਟਿਆ ਬਰੂ ਚਮਕਿਆ ਦੀ ਭਈਏ ਸੋਹਣੇ ਗਾਜ਼ੀ ਦਾ ਵੀਰ, ਵਸਨ ਦਾ ਵੀਰ ਭੈਣ ਰੁਲ ਗਈ ਐ। ਆਵਾਜ਼ ਆਈ ਕਹਿਦਾਂ ਭਿਰਾਂ ਦੇ ਭਿਰਾਵਾਂ ਦੇ ਨਾਮ ਹੀ ਉਹ ਚਾਏ ਨਹੀਂ ਜਿਹੜੇ ਮੇਰੇ ਪੀਰ ਦੇ ਭਿਰਾਵਾਂ ਦੇ ਨਾਮ ਹੈ, ਨਗਰ ਭਿਰਾਂ ਦਾ ਕੋਈ ਪੁੱਤਰ ਵੀ ਤੇ ਉਹਦਾ ਨਾਂ ਜਾ ਕੇ ਵੈਣ ਕਰ, ਉਹ ਜਵਾਨਾਂ ਕੱਟੀਆਂ ਹੋਈਆਂ ਰੱਗਾਂ 'ਤੇ ਬੋਸਾ ਦੇ ਕੇ ਪਿਆ ਦੀਏ ਅਕਬਰ ਦਾ ਬਾਬਾ। ਸਦਕੇ ਜਾ ਮੈਂ ਬਿਸਮਿਲ੍ਲਾ ਕਰਾਂ, ਆਵਾਜ਼ ਆਉਂਦੀ ਅਸਗਰ ਦਾ ਬਾਬਾ, ਸਜਾਦ ਬਾਬਾ ਭੈਣ ਰੁਲ ਗਈ ਐ। ਆਵਾਜ਼ ਆਈ ਕਹਿਦਾਂ ਮੈਂ ਹੈਰਾਨ ਹਾਂ, ਫਿਰਾ ਦੇ ਪੁੱਤਰਾਂ ਦੇ ਨਾਮ ਹੀ ਉਹ ਚਾਏ ਨਹੀਂ ਜਿਹੜੇ ਮੇਰੇ ਪੀਰ ਦੇ ਪੁੱਤਰਾਂ ਦੇ ਨਾਮ ਹਨ, ਅਗਰ ਫਿਰਾ ਦੀ ਕੋਈ ਦੀਵੀ ਤੇ ਉਹਦਾ ਨਾਂ ਚਾ ਕੇ ਵੈਣ ਕਰ, ਉਹ ਨਿੱਕੀਆਂ ਧੀਆਂ ਲਿਓ ਜ਼ਖਮੀ ਅੱਖਾਂ 'ਤੇ ਬੋਸਾ ਦੇ ਕੇ ਪਿਆ ਦੀਏ ਕੁਬਰਾ ਦਾ ਬਾਬਾ। ਸੁਗਰਾ ਤੇ ਸਕੀਨਾ ਦਾ ਬਾਬਾ ਭੈਣ ਰੁਲ ਗਈ ਐ। ਆਵਾਜ਼ ਆਈਏ ਕਹਿਦਾਂ ਫਿਰਾ ਦੀਆਂ ਧੀਆਂ ਦੇ ਨਾਮ ਹੀ ਉਹ ਚਾਏ ਨਹੀਂ ਜਿਹੜੇ ਮੇਰੇ ਪੀਰ ਦੀਆਂ ਧੀਆਂ ਦੇ ਨਾਮ ਹਨ, ਹੁਣ ਆਪਣਾ ਨਾਂ ਚਾ ਜਨਾਬ ਜ਼ੈਨਬਾਦ, ਆਪਣਾ ਨਾਮ ਬਾਅਦ ਚਾਵਣਾ ਹੈ, ਪਹਿਲੇ ਮੁਕਾਣੀਆਂ ਵਾਲੀ ਸ਼ਕਲ ਬਣਾ। ਉਹ ਜਮਾਨੋ ਰਾਬ ਦੀ ਔਰਤ ਵਾਲ ਖੋਲੇ ਨ ਕਮਰ ਨਾਲ ਮਾਓ ਦਾ ਸੰਦਲਾ ਬੱਦਾ, ਜਨਾਬ ਜ਼ੈਨਬਾਦ ਜ਼ਮੀਨ 'ਤੇ ਬਹਿਵਾਂ, ਇਹ ਜ਼ਮੀਨ 'ਤੇ ਬੈਠੀ ਹੈ ਅਲੀ ਦੀ ਧੀਆ ਦੀ ਮੇਰੇ
गल च बही पा इस गल च बही पाइन मड़ी सैन उच्चैन करके आ दिए उजड़ी ज़ैनब दा वीर अल्लाहु अकबर कह दान मैं हैराना अपना ना ही वो चाया ही जिरा मेरे पीर दी भैन दा नाम है बीबी आ दिए बार बार मैनू कह दनाक सुनियाण मैं ज़ैनब आवाज आइए कि मैं मन्ना ओ था अठारह फिरावां दी भेण आई जे तू ज़ैनब जवाब दे फिरा खिदे गए नी दीवार ते टक्कर मारिए उच्चा वैन करके आ दिए मैं दे मुख गे मान फिरावां दे सदा ते मामनीन जेड़े